ਪੰਜਾਬ ਦੇ ਵਿੱਚ ਸਿੱਖਿਆ ਵਿਭਾਗ ਦੇ ਵੱਲੋਂ ਅਧਿਆਪਕਾਂ ਦੀਆਂ ਬਦਲੀਆਂ ਦਾ ਦੌਰ ਸ਼ੁਰੂ ਹੋਣ ਤੇ ਅਨੇਕਾਂ ਹੀ ਸਕੂਲਾਂ ਦੇ ਵਿੱਚ ਬਵਾਲ ਸ਼ੁਰੂ ਹੋ ਗਿਆ ਅਤੇ ਜੋ ਅਧਿਆਪਕ ਰਾਜਨੀਤਿਕ ਰਸੂਖ ਰੱਖਦੇ ਨੇ ਉਨ੍ਹਾਂ ਦੇ ਲਈ ਕੋਈ ਵੀ ਐਜੂਕੇਸ਼ਨ ਵਿਭਾਗ ਦੇ ਨਿਯਮ ਲਾਗੂ ਨਹੀਂ ਹੁੰਦੇ, ਜਿਸ ਦੇ ਤਹਿਤ ਨਾਭਾ ਵਿਖੇ ਸਰਕਾਰੀ ਐਲੀਮੈਂਟਰੀ ਸਕੂਲ ਪੱਕਾ ਬਾਗ ਦੇ ਵਿੱਚ 26 ਵਿਦਿਆਰਥੀ ਪੜ੍ਹਦੇ ਨੇ ਅਤੇ ਨਿਯਮਾਂ ਦੇ ਮੁਤਾਬਿਕ ਜਿਸ ਸਕੂਲ ਦੇ ਵਿੱਚ 30 ਵਿਦਿਆਰਥੀ ਹੋਣ ਉਸ ਸਕੂਲ ਦੇ ਵਿੱਚ ਹੀ ਹੈੱਡ ਮਾਸਟਰ ਦੀ ਪੋਸਟ ਰੱਖੀ ਗਈ ਹੈ। ਪਰ ਐਜੂਕੇਸ਼ਨ ਦੇ ਨਿਯਮਾਂ ਨੂੰ ਸ਼ਿੱਕੇ ਤੇ ਟੰਗ ਕੇ ਨਾਰੰਗ ਸਿੰਘ ਅਧਿਆਪਕ ਦੇ ਵੱਲੋਂ ਹੈੱਡ ਮਾਸਟਰ ਦੀ ਪੋਸਟ ਦੇ ਲਈ ਹੋਰ ਟੀਚਰਾਂ ਦੇ ਉੱਤੇ ਜੁਆਇਨ ਕਰਨ ਦੇ ਦਬਾਅ ਪਾਏ ਜਾ ਰਹੇ ਨੇ। ਦੂਜੇ ਪਾਸੇ ਬਲਾਕ ਸਿੱਖਿਆ ਅਫਸਰ ਹੰਸਰਾਜ ਦੇ ਵੱਲੋਂ ਇਹ ਕਹਿ ਕੇ ਪੱਲਾ ਝਾੜ ਲਿਆ ਗਿਆ ਕਿ ਜੋ ਸਾਨੂੰ ਉੱਚ ਅਧਿਕਾਰੀਆਂ ਦੇ ਵੱਲੋਂ ਹੁਕਮ ਆਉਂਦਾ ਅਸੀਂ ਉਹੀ ਕਰਨਾ ਹੁੰਦਾ ਅਤੇ ਅਸੀਂ ਮਜਬੂਰ ਹਾਂ। ਮੇਰਾ ਨਾਮ ਜਸਵਿੰਦਰਪਾਲ ਸ਼ਰਮਾ ਜੀ, ਮੈਂ ਇੱਥੇ ਸਰਕਾਰੀ ਐਲੀਮੈਂਟਰੀ ਸਕੂਲ ਪੱਕਾ ਬਾਗ ਵਿਖੇ ਬਤੌਰ ETT ਟੀਚਰ ਕੰਮ ਕਰ ਰਿਹਾ ਅਤੇ ਮੇਰੇ ਨਾਲ ਦੋ ਟੀਚਰ ਹੋਰ ਨੇ KTT ਅਤੇ ਇੱਕ ਸਿੱਖਿਆ ਪ੍ਰੋਵਾਈਡਰ ਮੈਡਮ, ਅਤੇ ਸਾਡੇ ਕੋਲ ਇੱਥੇ ਸਕੂਲ ਦੇ ਵਿੱਚ 26 ਵਿਦਿਆਰਥੀ ਪੜ੍ਹ ਰਹੇ ਨੇ ਜੀ ਇਸ ਟਾਈਮ, ਅਤੇ ਹੁਣ ਆਮ ਬਦਲੀਆਂ ਹੋਈਆਂ ਵਿੱਚ ਇੱਥੇ ਘਣੀਵਾਲ ਤੋਂ ਨਰੰਗ ਸਿੰਘ ਜੀ ਹੈੱਡ ਟੀਚਰ ਨੇ, ਉਹਨਾਂ ਦੀ ਬਦਲੀ ਮੇਰੇ ਸਕੂਲ ਵਿੱਚ ਬਤੌਰ ਹੈੱਡ ਟੀਚਰ ਕਰ ਦਿੱਤੀ ਗਈ ਹੈ, ਜੋ ਕਿ ਆਪਣੇ ਸਰਕਾਰੀ ਨਿਯਮ ਨੇ ਜਿਹੜੇ ਵਿਭਾਗੀ ਨਿਯਮਾਂ ਦੇ ਬਿਲਕੁਲ ਉਲਟ ਹੈ। ਕਿਉਂਕਿ ਵਿਭਾਗੀ ਨਿਯਮਾਂ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਜਿੱਥੇ 31 ਬੱਚੇ ਨੇ ਹੈੱਡ ਦੀ ਪੋਸਟ ਸਿਰਫ ਉੱਥੇ ਹੀ ਦਿੱਤੀ ਜਾਊਗੀ, 30 ਜਾਂ 30 ਤੋਂ ਘੱਟ ਵਾਲੇ ਸਕੂਲਾਂ ਦੇ ਵਿੱਚ ਹੈੱਡ ਦੀ ਪੋਸਟ ਨਹੀਂ ਦਿੱਤੀ ਜਾ ਸਕਦੀ, ਪਰ ਸਾਡੇ ਕੋਲ 26 ਵਿਦਿਆਰਥੀ ਨੇ, 26 ਵਿਦਿਆਰਥੀਆਂ ਦੇ ਉੱਪਰ ਉਹਨਾਂ ਨੇ ਹੈੱਡ ਦੀ ਪੋਸਟ ਦੇ ਦਿੱਤੀ ਹੈ ਅਤੇ ਮੈਨੂੰ ਉੱਪਰੋਂ ਪਰੇਸ਼ਾਨ ਕਰ ਰਹੇ ਨੇ ਵੀ ਇਹਨੂੰ ਜੁਆਇਨ ਕਰਵਾਓ, ਅਤੇ ਜਦੋਂ ਕਿ ਜੁਆਇਨ ਉਹ ਹੋ ਨਹੀਂ ਸਕਦਾ ਬੱਚਿਆਂ ਦੀ ਗਿਣਤੀ ਦੇ ਹਿਸਾਬ ਨਾਲ ਅਤੇ ਨਿਯਮਾਂ ਦੇ ਹਿਸਾਬ ਨਾਲ। ਹੁਣ ਇਹ ਨਹੀਂ ਮੈਨੂੰ ਪਤਾ, ਕਦੇ ਮੈਨੂੰ BPO ਤੋਂ ਫੋਨ ਕਰਵਾਉਂਦੇ ਨੇ, ਕਦੇ ਡਿਪਟੀ DO ਤੋਂ ਫੋਨ ਕਰਵਾਉਂਦੇ ਨੇ, ਅਤੇ ਉੱਪਰੋਂ ਮੈਨੂੰ ਤੰਗ ਪਰੇਸ਼ਾਨ ਕਰ ਰਹੇ ਨੇ ਵੀ ਇਹਨੂੰ ਜੁਆਇਨ ਕਰਵਾਓ ਤੁਸੀਂ, ਅਤੇ ਅਕੋਰਡਿੰਗ ਟੂ ਰੂਲ ਆਪਾਂ ਜੁਆਇਨ ਕਰਵਾ ਨਹੀਂ ਸਕਦੇ। ਹੁਣ ਆਪਾਂ ਤਾਂ ਇਹਨੂੰ ਧੱਕਾ ਹੀ ਕਹਾਂਗੇ ਜਦੋਂ ਇੱਕ ਨਿਯਮਾਂ ਦੇ ਉਲਟ ਚੱਲ ਕੇ ਇੱਕ ਬਦਲੀ ਕੀਤੀ ਗਈ ਹੈ, ਨਿਯਮਾਂ ਦੇ ਉਲਟੇ ਕੀਤੀ ਹੈ ਤਾਂ ਹੁਣ ਸਰਕਾਰ ਨੇ ਕੀਤੀ ਹੈ ਜਾਂ ਵਿਭਾਗ ਨੇ ਕੀਤੀ ਹੈ, ਹੈਗਾ ਤਾਂ ਮੇਰੇ ਨਾਲ ਧੱਕਾ ਹੀ ਹੋ ਰਿਹਾ ਹੈ। ਦੇਖੋ, ਮੈਂ ਗੌਰਮਿੰਟ ਟੀਚਰ ਯੂਨੀਅਨ ਪੰਜਾਬ ਦੀ ਤਰਫ ਤੋਂ ਇਹ ਕਹਿਣਾ ਚਾਹੁੰਦਾ ਵੀ ਮਹਿਕਮੇ ਨੇ ਜੋ ਨਿਯਮ ਬਣਾਏ ਨੇ, ਆਪਣੇ ਬਣਾਏ ਹੋਏ ਨਿਯਮ, ਵੀ 31 ਬੱਚਿਆਂ ਦੇ ਉੱਤੇ ਇੱਕ ਹੈੱਡ ਟੀਚਰ ਜਿਹੜਾ ਹੈ ਉਹ ਦਿੱਤਾ ਜਾ ਸਕਦਾ, ਜੇਕਰ ਬੱਚਿਆਂ ਦੀ ਗਿਣਤੀ ਘੱਟ ਹੈ ਤਾਂ ਉਸ ਪੋਸਟ ਨੂੰ ਸਰਪਲਸ ਸਮਝਿਆ ਜਾਵੇ। ਬਦਲੀ ਦੇ ਜਿਹੜੇ ਹੁਕਮ ਦਿੱਤੇ ਨੇ ਹੁਣੇ ਹੁਣੇ ਡਿਪਾਰਟਮੈਂਟ ਨੇ, ਉਹਨਾਂ ਦੇ ਵਿੱਚ ਵੀ ਇੱਕ ਸਪੈਸ਼ਲ ਲਾਈਨ ਪਾਈ ਹੈ, ਜੇਕਰ ਕਿਸੇ ਸਰਪਲਸ ਪੋਸਟ ਦੇ ਉੱਤੇ ਬਦਲੀ ਕੀਤੀ ਗਈ ਹੈ ਤਾਂ ਉਹਨੂੰ ਆਪਣੇ ਆਪ ਰੱਦ ਸਮਝ ਲਿਆ ਜਾਵੇ। ਪਰੰਤੂ ਮੈਂ ਹੈਰਾਨ ਹਾਂ ਇਸ ਸਕੂਲ ਦੀ ਜੋ ਇਸ ਚੱਲ ਰਿਹਾ ਹੈ ਗੱਲਬਾਤ, ਇੱਥੇ ਇੱਕ ਸਾਡੇ ਅਧਿਆਪਕ ਨੇ, ਉਹ ਵੀ ਕੋਈ ਬਗਾਨੇ ਨਹੀਂ, ਨਰੰਗ ਸਿੰਘ ਜੀ ਦੀ ਬਦਲੀ ਕੀਤੀ ਹੈ ਹੈੱਡ ਟੀਚਰ ਦੀ, ਉਹ ਇੱਥੇ ਉਹਨਾਂ ਨੂੰ ਕਿਹਾ ਵੀ ਗਿਆ, BPO ਨੂੰ ਵੀ ਅਸੀਂ ਮਿਲੇ ਹਾਂ, ਅਸੀਂ ਉੱਪਰ ਤੱਕ DO ਸਾਹਿਬ ਨੂੰ ਵੀ ਕਿਹਾ ਵੀ ਘੱਟੋ ਘੱਟ ਜਿਹੜੇ ਡਿਪਾਰਟਮੈਂਟ ਦੇ ਆਪਣੇ ਬਣਾਏ ਹੋਏ ਨਿਯਮ ਨੇ ਉਹਨਾਂ 'ਤੇ ਪਹਿਰਾ ਦਿੱਤਾ ਜਾਵੇ, ਪਰ ਉਹਨਾਂ ਨੂੰ ਦਰਕਿਨਾਰ ਕਰਕੇ ਕੋਈ ਪੋਲੀਟੀਕਲ ਪ੍ਰੈਸ਼ਰ ਦਾ ਮਤਲਬ ਉਹ ਕਰਕੇ ਵੇਰਵੇ ਪਾ ਕੇ ਵਾਰ ਵਾਰ ਜੁਆਇਨ ਕਰਾਉਣ ਵਾਸਤੇ ਕਿਹਾ ਜਾ ਰਿਹਾ ਹੈ, ਜੋ ਕਿ ਬਹੁਤ ਹੀ ਨਿੰਦਣਯੋਗ ਹੈ। ਅਸੀਂ ਗੌਰਮਿੰਟ ਟੀਚਰ ਯੂਨੀਅਨ ਵੱਲੋਂ ਇਸ ਧੱਕੇਸ਼ਾਹੀ ਦੀ ਨਿੰਦਾ ਕਰਦੇ ਹਾਂ ਅਤੇ ਵਿਭਾਗ ਨੂੰ ਵੀ, ਸਾਡੇ ਹੁਣੇ ਹੁਣੇ ਨਵੇਂ ਬਣੇ ਬਹੁਤ ਹੀ ਇਮਾਨਦਾਰ ਅਫਸਰ ਸਿੱਖਿਆ ਸਕੱਤਰ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਨੂੰ ਵੀ ਅਪੀਲ ਕਰਦੇ ਹਾਂ, ਸਿੱਖਿਆ ਮੰਤਰੀ ਜੀ ਨੂੰ ਅਪੀਲ ਕਰਦੇ ਹਾਂ ਵੀ ਜਿਹੜੇ ਵੀ ਨਿਯਮ ਡਿਪਾਰਟਮੈਂਟ ਨੇ ਆਪ ਤੈਅ ਕੀਤੇ ਹੋਏ ਨੇ ਉਹਨਾਂ ਨਿਯਮਾਂ 'ਤੇ ਪਹਿਰੇਦਾਰੀ ਕੀਤੀ ਜਾਵੇ, ਉਹਨਾਂ ਨਿਯਮਾਂ ਨੂੰ ਆਪ ਹੀ ਸਰਕਾਰ ਵੱਲੋਂ ਜਾਂ ਵਿਭਾਗ ਵੱਲੋਂ ਨਾ ਤੋੜਿਆ ਜਾਵੇ ਪ੍ਰੈਸ਼ਰਾਈਜ਼ ਪੋਲੀਟੀਕਲ ਦਖਲਅੰਦਾਜ਼ੀ ਦੇ ਨਾਲ। ਇਸ ਤਰ੍ਹਾਂ ਜਿਹੜੀਆਂ ਅਧਿਆਪਕਾਂ ਦੀਆਂ ਪਰੇਸ਼ਾਨੀਆਂ ਵੱਧਦੀਆਂ ਨੇ,
ਇੱਕ ਪਾਸੇ ਸਿੱਖਿਆ ਵਿਭਾਗ ਦੇ ਅਧਿਕਾਰੀ ਜਾਂ ਪੰਜਾਬ ਸਰਕਾਰ ਅਧਿਆਪਕਾਂ ਤੋਂ ਬੱਚਿਆਂ ਨੂੰ ਪੜ੍ਹਾਉਣ ਲਈ ਮਿਹਨਤ ਕਰਨ ਦੀ ਆਸ ਕਰਦੀ ਹੈ, ਪਰ ਦੂਜੇ ਪਾਸੇ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਨੇ ਅਧਿਆਪਕਾਂ ਨੂੰ ਪਰੇਸ਼ਾਨ ਕਰਦੀਆਂ ਨੇ, ਜਿਹਦੇ ਨਾਲ ਆਫਟਰ ਆਲ ਕਿਤੇ ਜਾ ਕੇ ਬੱਚਿਆਂ ਦਾ ਹੀ ਨੁਕਸਾਨ ਹੁੰਦਾ। ਉਰੇ ਪਹਿਲਾਂ ਬੱਚੇ ਹੈਗੇ ਤੇ ਜੀ ਪੂਰੇ, ਇਹਨਾਂ ਨੇ ਕੱਲ੍ਹ ਸਾਰੇ ਦੋ ਦਿਨਾਂ 'ਚ ਕੱਲ੍ਹ ਦੀ ਡੇਟ 'ਚ ਬੈਕ ਡੇਟ ਪਾ ਪਾ ਕੇ ਇਹਨਾਂ ਨੇ ਬੱਚੇ ਕੱਟਤੇ ਇਹਨਾਂ ਨੇ, ਠੀਕ ਹੈ ਨਾ। ਹੁਣ ਇਹ ਬੱਚੇ ਘੱਟ ਸੋਚ ਕਰ ਰਹੇ, ਕੱਲ੍ਹ ਇਹਨਾਂ ਨੇ ਰਜਿਸਟਰ ਵੀ ਠੀਕ ਕਰੇ ਨੇ ਕੱਟ ਕੱਟ ਕੇ ਆਪਦੇ, ਠੀਕ ਹੈ ਨਾ। ਉਹ ਹੁਣ ਇਹ ਖਾਮ ਖਾਦਾ ਰੌਲਾ ਪਾਈ ਜਾ ਰਹੇ ਨੇ ਫਿਰ, ਜੇ ਤਾਂ ਬੱਚੇ ਨਾ ਕੱਟਦੇ ਫਿਰ ਠੀਕ ਸੀ, ਆਪਾਂ ਮੰਨ ਲੈਂਦੇ ਵੀ ਆਪਾਂ ਗਲਤ ਤੇ। ਬੱਚੇ ਦੇ ਇੱਥੇ ਮਿਲਦਾ 29-30 ਲਗਭਗ ਹੈਗੇ ਤੇ ਜੀ, ਰੂਲ ਦੇ ਅਕੋਰਡਿੰਗ ਥੋੜ੍ਹੀ ਗੱਲ, ਰੂਲ ਦੇ ਅਕੋਰਡਿੰਗ ਉਹ ਵੱਖਰੀ ਗੱਲ ਰਹੇਗੀ ਜੀ, ਠੀਕ ਹੈ ਨਾ। ਜਦੋਂ ਆਰਡਰ ਉੱਪਰ ਹੋ ਕੇ ਆ ਗਏ ਜਾਂ ਨੀਚੇ ਹੋ ਕੇ ਆ ਗਏ, ਠੀਕ ਹੈ ਨਾ। ਨਿਰੰਗ ਸਿੰਘ ਦੇ ਇਕੱਲੇ ਦੇ ਆਰਡਰ ਹੋਏ, ਕੋਈ ਕਾਮਨ ਲਿਸਟ ਨਹੀਂ ਆਈ ਹੈਗੀ, ਉਹਨਾਂ ਦੇ ਪਰਸਨਲ ਆਰਡਰ ਆਏ ਨੇ ਅਤੇ ਉੱਪਰੋਂ ਡੀਓ ਤੋਂ ਵੀ ਇੰਡੋਸਟਮੈਂਟ ਲੱਗ ਕੇ ਆਈ ਹੈ ਅਤੇ ਵੀ ਉਹਨਾਂ ਨੂੰ ਜੁਆਇਨ ਕਰਵਾਇਆ ਜਾਵੇ। ਅਤੇ ਅਸੀਂ ਵੀ ਹੁਣ ਦੇਖੋ ਉੱਪਰਲੀ ਅਥਾਰਟੀ ਦਾ ਮੰਨਣਾ, ਅਸੀਂ ਵੀ ਆਪਣੇ ਵੱਲੋਂ ਪਾ ਕੇ ਦਿੱਤਾ। ਉਹਨਾਂ ਨੇ ਮਸਲਾ ਇਹ ਲਿਆ ਹੈ ਵੀ ਜਿਹੜੀ ਇੱਥੇ ਗਿਣਤੀ ਬੱਚਿਆਂ ਦੀ ਘੱਟ ਹੈ, ਇਹ ਮੈਂ ਵੀ ਲਿਖ ਕੇ ਭੇਜਿਆ ਵੀ ਇੱਥੇ ਬੱਚਿਆਂ ਦੀ ਗਿਣਤੀ ਜਿਹੜੀ ਘੱਟ ਹੈ, ਠੀਕ ਹੈ। ਪਰ ਫਿਰ ਵੀ ਇਹਦੇ ਬਾਵਜੂਦ ਉਹ ਕਹਿੰਦੇ ਵੀ ਜੁਆਇਨ ਇਹਨਾਂ ਕਰਾਉਣਾ ਹੈ। ਸਰ ਇਹਦੀ ਤਾਂ ਹੁਣ ਦੇਖੋ ਉੱਪਰੋਂ ਜਿਹੜੀਆਂ ਹਦਾਇਤਾਂ ਬਣੀਆਂ ਹੋਈਆਂ ਨੇ, ਸ਼ੁਰੂ ਤੋਂ ਹੀ ਬਣੀਆਂ ਹੋਈਆਂ ਨੇ ਵੀ 30+ ਹੁੰਦਾ, 30+ ਹੁੰਦਾ, 30+ ਹੁੰਦਾ। ਇੱਥੇ 25 ਬੱਚੇ ਹੈ। ਸਰ ਦੇਖੋ ਉੱਪਰੋਂ ਜਿਹੜੀਆਂ ਹਦਾਇਤਾਂ ਆਈਆਂ ਹੋਈਆਂ ਨੇ ਉਹਨਾਂ ਦੇ ਮੁਤਾਬਕ ਤਾਂ ਦੇਖੋ ਜੁਆਇਨ ਅਸੀਂ ਤਾਂ ਆਪਦੇ ਵੱਲੋਂ ਲਿਖ ਕੇ ਦਿੱਤਾ ਵੀ ਜੁਆਇਨ ਕਰ ਸਕਦਾ। ਉਸ ਤੋਂ ਬਾਅਦ ਜੋ ਸਰਕਾਰ ਦੇ ਫੈਸਲੇ ਨੇ ਜਿਵੇਂ ਵੀ ਹੋਊਗਾ ਉਸ ਤਰ੍ਹਾਂ ਹੋ ਜਾਊਗਾ। ਸਰ ਮੇਰੀ ਗੱਲ ਸੁਣੋ, ਸਾਨੂੰ ਵੀ ਪਤਾ ਉੱਪਰ ਵੀ ਪਤਾ ਹੈ, ਅਸੀਂ ਤਾਂ ਉੱਪਰ ਹਦਾਇਤਾਂ ਭੇਜੀਆਂ ਹੋਈਆਂ, ਸਾਰੇ ਹਦਾਇਤਾਂ ਦੇ ਮੁਤਾਬਕ ਚੱਲਦੇ ਹਾਂ। ਉੱਪਰੋਂ ਵੀ ਪਤਾ, ਜਦੋਂ ਉੱਪਰ ਹੀ ਆਰਡਰ ਹੋ ਗਿਆ ਕਿ ਸਾਡੇ ਹੇਠਲੇ ਅਥਾਰਟੀ ਦਾ ਕੀ ਮਤਲਬ ਬਣ ਜਾਂਦਾ ਵੀ ਅਸੀਂ ਜੁਆਇਨ ਨਾ ਕਰਾਈਏ ਗੱਲ ਤਾਂ। ਦੇਖੋ ਜੀ ਇਹਦੇ ਬਾਰੇ ਕੁਛ ਨਹੀਂ ਕਿਹਾ ਜਾ ਸਕਦਾ, ਦੇਖੋ ਪਰਸਨਲ ਆਰਡਰ ਆਏ ਹੋਏ ਨੇ। ਹਾਂਜੀ ਦੇਖੋ ਜੀ, ਜਾਇਜ਼ ਜਾਂ ਨਜਾਇਜ਼ ਇਹ ਦੇਖਣਾ ਤਾਂ ਸਰਕਾਰ ਦਾ ਕੰਮ ਹੈ, ਅਤੇ ਅਸੀਂ ਤਾਂ ਮਤਲਬ ਜਿਵੇਂ ਸਾਨੂੰ ਉੱਪਰੋਂ ਅਥਾਰਟੀ ਆਉਂਦੀ ਆ ਉਹਦੇ ਮੁਤਾਬਕ ਅਸੀਂ ਜੁਆਇਨਿੰਗ ਉਹਨਾਂ ਨੂੰ ਲਿਖ ਕੇ ਦਿੱਤੀ। ਅਸੀਂ ਇਹ ਵੀ ਨਹੀਂ ਕਹਿੰਦੇ ਵੀ ਇੱਥੇ ਹੋਣਾ ਨਹੀਂ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ, ਜਿਹੜੀ ਪਾਲਿਸੀ ਹੈਗੀ ਹੈ ਉਹ 30+ ਦੀ ਹੈ। ਨਾਭਾ ਤੋਂ ਡਿੰਪਲ ਸ਼ਰਮਾ ਦੀ ਰਿਪੋਰਟ, ਜਗਤ ਸੇਵਕ, ਵੈਬ ਟੀਵੀ।